سیدا دگین وانج اکبر او لاش اوتے جیندی ہن مسلا حسین دج نو سال 18 دل تے ہاتھ رکھو میں اک وین ہور کرا جیڑا زادار جے تھوڑی آئے نہیں کر سکیا نو کرا آدھے مولا میری زید دے چاڑا یا مدینے لے نا یا نجف لے نا سیدہ دے نا مدینے وے نا نا نجف وے نا دے وے نا کنے سیدہ دے گین وانج اکبر دی او لاش اتے جیندی ہون مسلہ حسین دے جنو سال 18 آئیو برکیاں وچ میری بھین پھلے حوصلہ دل میرا کچھ ہو رہی ماحول کچھ ہو رہی بن دے بابا ہاتھ نہ بنو سیدہ دے گھن وانج اکبر دی او لاش اتے جیندی ہون مسلہ سال 18 آئے برکیا وچ میری بہن پھلے چلو رو پیو میں ہاتھ بن کے اک وین ہور کردا اوہ ڈام محرم آئی شبیر دا سر سجدے چاہی اس کمینے حسین دیاں زلفا چ ہاتھ پائے رنے تے رو رو کے آدے کار قتل نہ سامنے آیو بھیری دے کانڈ کر کے خنجر چلا سیدہ دے میری دھی آگئی ہے آیو کول میرے و ناہت زلفا خالی راضی ہو پہلا ویڑا کھا آن شاریہ دن پہلا ویڑا آدھے مولا یا مدینے لے وینا یا نجف لے وینا سیدہ دن مدینے وینا نہ نجف وینا دے وینا کنے سیدہ دے گین وانجا اکبر دی او لاش اتے جیندی اون مسلہ سال 18 اکبر دوبارہ حسین دی پاک اما کڑے ترا دی مرسی کوئی باویر یا دن پھراک دل جنا دے مولا نہ نجف وینے مولا نہ مدینے وینے دزا وین دا کنے گوڑے دے گلچ بائی پاک مظلومہ دے گھن وانج اکبر دی جیندی اون مسلہ سیدہ دے جنو سال 18 آئیو برکیا وچ میری بہن پھلے سیدہ دے اکبر دے بدن تے زینب 18 سال مٹی نائل حوصلہ بھی علی راضی ہوئے اکبر دا بابا تھوڑا گرسہ قبول فرماوے جتنی اکھا یو بینا دروا دے گھن وانجی اکبر دی او لاش اتے جیندی اون مسلہ دی بھئی جنو سال 18 آئیو برکیا وچ میری بہن پھلے اکبر دا بابا راضی ہوئے حسین دی امڑی اچھا پھر آکھا آدھے مولا میں ذل جنا آدھے میں پاسا لائے میری زین تے چڑھا یا مدینے لے وینا یا نجف لے وینا
ਸੂਰਾ ਦਾ ਬਾਬਾ ਦੇ ਨਾ ਮਦੀਨੇ ਵੈਨਾ ਨਾ ਨਜਫ ਵੈਨਾ ਆਦੇ ਮੌਲਾ ਵੈਨਾ ਕਿੰਨੇ ਸੈਯਦਾ ਦੇ ਗਿਨ ਵਾਂਝ ਅਕਬਰ ਦੀ ਓ ਲਾਸ਼ ਉੱਤੇ ਜੈਂਦੀ ਹੁਣ ਮਸਲਾ ਜਿਹਨੂੰ ਸਾਲ 18 ਆਇਓ ਬੁਰਕਿਆਂ ਵਿੱਚ ਮੇਰੀ ਭੈਣ ਫਲੇ ਅਲੀ ਦੀ ਅਦਿਆ ਰਾਜ਼ੀ ਹੋ ਗਿਆ ਅਕਬਰ ਦਾ ਬਾਬਾ ਤੁਹਾਡਾ ਪੁਰਸਾ ਕਬੂਲ ਫਰਮਾਵੇ ਜਿਤਨੀਆਂ ਅੱਖਾਂ ਜਿਤਨੇ ਅੰਸੂ ਅਕਬਰ ਦੇ ਬਾਬੇ ਦੀਆਂ ਦੁੱਖ ਜੋ ਵਸੇ ਮੇਰਾ ਮਾਲਿਕ ਅੱਖ ਦੁਨੀਆਂ ਦੇ ਕਿਸੇ ਗਮ ਵਿੱਚ ਨਾ ਵਸੇ ਹੁਸੈਨ ਜੀ ਅੱਖਾ ਦੀ ਅੱਖਾ ਸੈਯਦਾ ਦੇ ਗਿਨ ਵਾਂਝ ਅਕਬਰ ਦੀ ਓ ਲਾਸ਼ ਉੱਤੇ ਜੈਂਦੀ ਹੁਣ ਮਸਲਾ ਆਇਓ ਬੁਰਕਿਆਂ ਵਿੱਚ ਮੇਰੀ ਭੈਣ ਫਲੇ ਅਕਬਰ ਦਾ ਬਾਬਾ ਜੀ ਉਹਨੇ ਹੁਸੈਨ ਦੀ ਪਾਕ ਅੰਬੜੀ ਤੁਹਾਨੂੰ ਕਿਸੇ ਦਾ ਮੁਹਤਾਜ ਨਾ ਕਰੇ ਜਿਤਨਾ ਮਜਮੈ ਇਹਨਾਂ ਰੋਂਦੀਆਂ ਅੱਖੀ ਨਾਲ ਲਮੀ ਨਖਿਆ ਏ ਮੇਰਾ ਮਾਲਿਕ ਜਿਤਨੀਆਂ ਅੱਖਾਂ ਹੁਸੈਨ ਦੇ ਪੁੱਤਰ ਦੇ ਦੁੱਖ ਚ ਵਸੀਆਂ ਮੇਰਾ ਮਾਲਿਕ ਇਹ ਅੱਖ ਦੁਨੀਆਂ ਦੇ ਕਿਸੇ ਗਮ ਵਿੱਚ ਨਾ ਵਸੇ ਜਿਤਨੇ ਮਰਹੂਮੀਨ ਜਿਤਨੇ ਮੁਮਿਨੀਨ ਮੁਮਿਨਾਤ ਸਾਦਾਤ ਵਗੈਰੇ ਸਾਦਾਤ ਇਸ ਦੁਨੀਆਂ ਤੋਂ ਚਲੇ ਗਏ ਮਾਲਿਕ ਸੋਹਣੀ ਮੁਕਾਨ ਦਾ ਸਦਕਾ ਮਰਹੂਮੀਨ ਦੇ ਦਰਜਾਤ ਬੁਲੰਦ ਫਰਮਾ ਕਿਉਂਕਿ ਹੁਕਮ ਕੁਝ ਐਸਾ ਹੀ ਅੱਖੀ ਸਾਫ਼ ਕਰਕੇ ਹੰਝੂ ਪੂਛ ਕੇ ਆਲੀਆ ਸਹਿਣ ਦੀ ਰਾਤ ਤੇ ਸਲਵਾਦ ਸਾਰੇ ਤਿਲਾਵਤ ਫਰਮਾ ਬਾਰਵੇਂ ਅੱਖ ਦੀ ਆਮਦ ਔਰ ਸਲਾਮਤੀ ਵਾਸਤੇ ਫਿਰ ਵੀ ਸਾਰੇ ਬੁਲੰਦ ਸਲਵਾਦ ਤਿਲਾਵਤ ਫਰਮਾ ਆਪਣੇ ਆਪਣੇ ਮਰਹੂਮੀਨ ਦੀ ਬਖਸ਼ਿਸ਼ ਵਾਸਤੇ ਆਖਰੀ ਅਜ਼ਾਦਾਰ ਤੱਕ ਬੁਲੰਦ ਸਲਵਾਤ ਤਿਲਾਵਤ ਇਬਾਦਤ ਦਾ ਮੇਰੇ ਕਿੱਸਾ ਮੁਕੰਮਲ ਹੋਇਆ ਜੀ ਮੈਂ ਨੌਕਰਾਂ ਚਲੋ ਮੈਂ ਪਹਿਲੀ ਡਰਦਾ ਪਿਆਸ ਮੈਂ ਮਾਫ਼ੀ ਮੰਗਦਾ ਪਿਆਸ ਚਲ ਮਾਹੌਲ ਇੰਜ ਦਾ ਬਣ ਗਿਆ ਮੈਂ ਇੱਕ ਵੈਣ ਹੋਰ ਕਰਦਾ ਸੈਯਦਾ ਦਾ ਗਿਨ ਵਾਂਝ ਅਕਬਰ ਦੀ ਓ ਲਾਸ਼ ਉੱਤੇ ਮਾਤਮ ਕਰਨਾ ਵਾਹ ਬਈ ਵਾਹ ਬਈ ਵਾਹ ਮੁਸਾਹਿਬ ਦੇ ਆਸ਼ਿਕ ਲੋਕ ਸੈਯਦਾ ਦਾ ਗਿਨ ਵਾਂਝ ਅਕਬਰ ਦੀ ਓ ਲਾਸ਼ ਉੱਤੇ ਜੈਂਦੀ ਹੁਣ ਮਸਲਾ ਸਾਲ 18 ਆਇਓ ਬੁਰਕਿਆਂ ਵਿੱਚ ਮੇਰੀ ਭੈਣ ਫਲੇ ਬਿਲੋਟ ਵਾਲਿਆ ਸਵਾਲ ਕਰਦਾ ਦੱਸ ਸੈਯਦਾਦਾ ਜ਼ੁਲਜਨਾਹ ਨੂੰ ਜੋ ਆਖਿਆ ਸਮੈਂ ਅਕਬਰ ਦੀ ਲਾਸ਼ ਤੇ ਵਹਿਨਾ ਦੱਸਾ ਸਕਦੇ ਕਿਹੜੇ ਰੰਗ ਚ ਅਕਬਰ ਦਾ ਬਾਬਾ ਅਕਬਰ ਦੀ ਲਾਸ਼ ਤੇ ਆਇਆ ਅਗ ਨਸੀਮ ਬਾਸ ਰਿਜ਼ਵੀ ਇੰਜ ਪੜਦੇ ਆਉਂਦੇ ਆਏ ਹੁਸੈਨ ਮੈਦਾਨ ਚ ਹੀ ਟੁਰਿਆ ਜਿਵੇਂ 6 ਮਹੀਨੇ ਦਾ ਬੱਚਾ ਆਪਣੇ ਸਹਿਣ ਕਦੀ ਸੱਜੇ ਜੜਦਾ ਆਈ ਕਦੀ ਖੱਬੇ ਜੜਦਾ ਆਈ ਰੋ ਰੋ ਕੇ ਸੈਯਦਾ ਦਾਈ ਗਿਨ ਵਾਂਝ ਅਕਬਰ ਦੀ ਓ ਲਾਸ਼ ਉੱਤੇ ਜੈਂਦੀ ਹੁਣ ਮਸਲਾ ਸਾਲ 18 ਆਇਓ ਬੁਰਕਿਆਂ ਵਿੱਚ ਮੇਰੀ ਭੈਣ ਫਲੇ ਜਿਤਨੇ ਗਾਜ਼ੀ ਦੇ ਨੌਕਰ ਹੋ ਇਨਸਾਫ ਨਾਲ ਦੱਸੋ ਸ਼ਬੀਰ ਦਾ ਖੰਜਰ ਗੱਲ ਤੇ ਚੱਲਿਆ ਏ ਔਰ ਉਹਦੇ ਨਾਲ ਆਓ ਇਸ ਕਮੀਨੇ ਜ਼ਰਬਾ ਮਾਰੀਏ ਹੁਸੈਨ ਦਾ ਖੂਨ ਨਹੀਂ ਨਿਕਲਿਆ 4 ਸਾਲਾਂ ਦੀ ਹੱਥ ਬੰਨੇ ਨਾ ਦੀਏ ਨਮਾਰ ਮੇਰਾ ਗੱਲਾ ਰਹਿ ਗਿਆ ਏ ਖੰਜਰ ਜ਼ਮੀਨ ਤੇ ਸੱਟਿਆ ਹੁਸੈਨ ਦੀ ਧੀ ਦੇ ਦੋਵੇਂ ਹੱਥ ਇੱਕ ਹੱਥ ਪਕੜੇ ਸ ਜ਼ੁਲਮ ਕੀਤਾ ਸੁਸ ਪਾਸੇ ਦੌੜੀਏ ਜਿੱਥੇ ਗਾਜ਼ੀ ਦੀ ਲਾਸ਼ ਆਈ ਅੱਬਾਸ ਦੀ ਲਾਸ਼ ਤੇ ਬਹਿ ਕੇ ਪਿਆ ਦੀਏ ਪਿਆ ਸਹਾਇਆ ਕਰ
میرے پیو نوشما بی بی آدھی ہار زرب تے تیڈا